ਸਲੋ ਕਰ ਦੇ ਭਾਅ ਠੀਕ ਹੈ ਚੱਲਣ ਦੇ ਸਹੀ ਹੋ اسلام علیکم جی سب دوستوں کا کی حال چال ہے سب ٹھیک ٹھاک ہو خیریت دے نال ہو جس طرح کہ میں صبح سٹیٹس اوپر دوستوں نو دسیا سی کہ اج گجراوالا تو سمجھ لو کہ میری ذاتی اپنی چھت ہے میرے بڑے پیار والے بھائی نے نومی گجر صاحب چیمپئن آف گجراوالا نے اور انتہائی زبردست پرفارمنس کر کے اور شام شام دیا پروازاں دے کے بہترین ایوریج بنا کے انہوں نے کبوتر پروی دے وچ گجراوالا چ ایک چیمپئن لیول تک فائٹ کر کے چیمپئن شپ اپنے نام کیتی تے انہوں دے بڑے ہی قابل احترام دوست نے بھائی نے استاد بھی نے جناب استاد رانا عارف صاحب انہوں دی محنت اور انہوں دی حکمت عملی انہوں دی کیمیا گری نے بھائی نومی نو بہترین عزت دے نال نوازیا اور اسے کامیابی نو اگے لے کے ان شاء اللہ تعالیٰ امید ہے وہ ہمیشہ کی طرح فائٹ کرن گے باقی ہار جیت گیم کا حصہ ہے میں پہنچ گیا وا بیٹھا وا نومی گجر صاحب کی چھت استاد رانا عارف صاحب دے کول اور کوئی دوست نے انہوں دے شاگرد ہون لئی آئے نے تے سب دوست مینوں دسو تا آواز میری کلیئر آ رہی ہے رزلٹ ٹھیک آ رہا ہے تاکہ استادی شاگردی دی ایک رسم ہے وہ شروع کیتی جائے استاد رانا عارف صاحب نے آؤ ظہیر بھائی کدھر گئے آؤ ادھر آؤ تُس بھی نال آؤ ابا جی آ جاؤ تُس بھی نال کھڑے ہو جاؤ بھائی تھوڑا کی نام ہے میرا نام جی فیصل فیصل بھائی کیڑی جگہ تو جی تُس مراڑی والا اتنے گجراوالا گجراوالا دے ٹھیک ہے لو جی استاد جی بسم اللہ کرو ہاں جی منہ کرو چلو ماشاء اللہ زبردست ہو گیا ہے میرے والد صاحب نے چودھری یوسف صاحب اے بھائی نے اپنے جناب ظہیر بھائی ماشاء اللہ اور بہت بہت مبارک ہوئے بھائی جان تھانوں منہ میٹھا کرا دیو سارے کا بلا جی وہ پیچھے بیٹھے نے سنی بھائی کھڑے نے وہ دیکھو نظر آ رہے تھانوں آ جاؤ آؤ سر بیٹھو بیٹھو میں کر میں ذرا استاد ہوں نانا ہلکی پھلکی گپ شپ لانی بیٹھے رہو استاد تو پھر استاد جی کی حال چال ہے ٹھیک ٹھاک ہو خیریت ہے صحت طبیعت ٹھیک نے تو کیسا جا رہا استاد جی شوق تو استاد جی ایک چھوٹا جا میں دو چار گلیں جڑے سوال اکثر لوگ جڑا سب نے پتہ نہیں کہ لائیو بولن لگ گیا کی ہے جو پوچھنا ہوئی دسنا شوق دے والے نے تے کمپٹیشن دے حوالے نال استاد جی کنیاں چھتاں دا کمپٹیشن سی جدے تسی چیمپئن شپ حاصل کیتی 40-50 چھتاں اچھا اور اے ون ڈے سی دو روزہ سی تین روزہ سی پانچ روزہ ایوریج پانچ دن دی ایوریج تے کٹیا پان سی ہاں جی کٹیا پان سی ٹھیک ہو گیا تے اپنا کیڑے کوئی مطلب کبوتر تہاڈی نظر دے وچ سب تو اگے ہے یا کیڑے کوئی کبوتر نمبر 1 جی اور ساج مینوں یہ دسنا اے تہاڈے کول مطلب کیمیا گری تے بہت بے مثال ہے جی تو کبوتر کٹدا وی نہیں اور جنی گرمی پوے او مطلب اس طریقے دے نال اودی پرفارمنس وی زیادہ ودھ جاندی ہے تے تسی کی کہندے ہو کہ ایک چیمپئن لیول تے لڑن واسطے ایک بہترین جڑا محاوت ہے انہوں کیسی حکمت عملی اختیار کرنی چاہیے دی ہے نمبر دے کبوتر اچھا ہونا ضروری ہے اچھا جی جڑا سام کرنا لا انہوں بھی اچھا ہونا جڑا اچھی سام کرنی چاہیے اچھا جی بالکل صحیح بالکل ٹھیک تے کوئی کنے کبوتر تسی مطلب تیار کیتے سی پھر انہاں دے وچوں تسی پائے تقریباً 22 کبوتر بھائی کبوتر صرف بھائی ہاں جی اودے وچ مطلب کوئی بھائیاں نال کانفیڈنس سی کہ بس میرے بھائی بڑے نے ہاں جی چیمپئن لیول تک ہی اچھا ماشاء اللہ تو ملاقات کرانے جی بہت شکریہ سر جی اتنے چلتے ہیں ذرا شوق کرانے ہیں میں ذرا بھائی ظہیر وال بھی کراواں السلام علیکم جی کی حال چال ہے جی ٹھیک ٹھاک خری ظہیر بھائی ماشاء اللہ تھی تو نومی گجر صاحب کے رائٹ ہینڈ ہو بھائی ہو انہوں کے یہ ساری کامیابیاں ویکتے ہوا تا کی خیال ہے کہ جس طرح انہوں کی یونٹی ہے جس طرح انہوں کا دوستانہ یا جس طرح وہ
ਗਰੁੱਪ ਨੂੰ ਨਾਲ ਲੈ ਕੇ ਚੱਲਣਾ ਜਾਣਦੇ ਨੇ ਤੇ ਮੁਸਤਕਬਿਲ ਦੇ ਵਿੱਚ ਕੀ ਤੁਸੀਂ ਦੇਖ ਰਹੇ ਹੋ ਇਸੇ ਤਰ੍ਹਾਂ ਕਾਮਯਾਬ ਹੋਣਗੇ ਇਨਸ਼ਾਅੱਲਾ ਔਰ ਉਸਤਾਦ ਹੋਣਾ ਦੇ ਹਵਾਲੇ ਨਾਲ ਕੀ ਕਹੋਗੇ ਉਸਤਾਦ ਹੋਣੀ ਕੋਈ ਸ਼ੱਕ ਨਹੀਂ ਇੱਕ ਬੇਮਿਸਾਲ ਸ਼ਖਸੀਅਤ ਨੇ ਜਿਨ੍ਹਾਂ ਨੇ ਉਸਤਾਦ ਹੋਣਾ ਦੀ ਤੇ ਮਿਸਾਲ ਹੀ ਕੋਈ ਨਹੀਂ ਉਸਤਾਦ ਦਾ ਰੁਤਬਾ ਉਂਝ ਵੀ ਜਿਹੜਾ ਬੰਦਾ ਜਾਣਦਾ ਮਾਸ਼ਾਅੱਲਾ ਬਹੁਤ ਅੱਛਾ ਕਿਆ ਬਾਤ ਬੜੀ ਖੂਬਸੂਰਤ ਗੱਲ ਕੀਤੀ ਸਾਰੀ ਚੱਲੀਏ ਤੇਰਾ 2 ਮਿੰਟ ਛਾਤਾ ਵੀ ਤੁਹਾਡੀ ਦਫ਼ ਨੇ ਅਸਲਾਮ ਅਲੈਕੁਮ ਭਾਈ ਜਾਨ ਕੀ ਨਾਮ ਭਾਈ ਜਾਨ ਤੁਹਾਡਾ ਸ਼ਾਕਰ ਭਾਈ ਸ਼ਾਕਰ ਭਾਈ ਕਿਹੜੀ ਜਗ੍ਹਾ ਤੋਂ ਜੇ ਤੁਸੀਂ ਬੱਦੋ ਕੀ ਕਸਾਈਆਂ ਅੱਛਾ ਅਤੇ ਕੈਸਾ ਰਿਹਾ ਤੁਹਾਡਾ ਇਸ ਦਫ਼ਾ ਦਾ ਸੀਜ਼ਨ ਔਰ ਕੀ ਕਿੰਨੇ ਘਰਾਂ ਦਾ ਮੁਕਾਬਲੇ ਸੀ ਕੀ ਪਰਵਾਜ਼ਾਂ ਆਈਆਂ ਤੁਹਾਡੀਆਂ ਜੀ ਵੱਡੇ ਕਬੂਤਰਾਂ ਦਾ ਨਾ ਜੀ ਜੀ ਵਿਸਾਖ ਅੱਛਾ ਮਾਸ਼ਾਅੱਲਾ ਕਿੰਨੇ ਵਜੇ ਤੱਕ ਲਾਸਟ ਪਰਵਾਜ਼ ਰਹੀ ਤਕਰੀਬਨ 5 ਵਜੇ ਤੱਕ ਪਰਵਾਜ਼ ਰਹੀ ਹੈ ਲੇਕਿਨ ਕਬੂਤਰ 2 ਵਜੇ ਤੋਂ ਬਾਅਦ ਪੈਂਦੇ ਹਨ ਜਾਂ 1 ਵਜੇ ਤੋਂ ਬਾਅਦ ਪੈਂਦੇ ਹਨ ਸਾਰੇ ਵੈਰੀ ਗੁੱਡ ਇਸ ਤਰ੍ਹਾਂ ਲੱਗਦਾ 1-to-1 ਮੁਕਾਬਲਾ ਜਾਤ ਵੀ ਸੀ ਕੋਈ ਬਾਜ਼ੀਆਂ ਹਨ 9 ਘਰਾਂ ਨਾਲ ਉਹ ਵੀ ਵਿਨ ਕੀਤੀਆਂ ਅੱਛਾ ਜੀ ਅਤੇ ਟੂਰਨਾਮੈਂਟ ਅੱਛਾ ਅਤੇ ਠੀਕ ਹੋ ਗਿਆ ਸਾਰੇ ਉਸਤਾਦ ਜੀ ਤੁਹਾਡੇ ਵਾਲੇ ਨੇ ਅੱਛਾ ਸ਼ਾਕਰ ਭਾਈ ਦਾ ਅੱਛਾ ਬੱਦੋ ਕੀ ਪਿਜਨ ਟੂਰਨਾਮੈਂਟ ਵਿਨ ਕੀਤਾ ਤੁਸੀਂ ਜੀ ਅਤੇ ਉਸ ਤੋਂ ਬਾਅਦ ਕੀਤਾ ਠੱਠਾ ਦਾਤ ਫਲਾਇੰਗ ਟੂਰਨਾਮੈਂਟ ਮਾਸ਼ਾਅੱਲਾ ਉਸ ਤੋਂ ਬਾਅਦ ਤੁਸੀਂ ਵਿਨ ਕੀਤਾ ਕਮਰ ਜੱਟ ਬੇਮੁਕਾਬਲਾ ਮਾਨਾ ਸ਼ੇਖ ਬੱਦੋ ਕੀ ਲੇਕਿਨ ਬਹੁਤ ਜ਼ਬਰਦਸਤ ਮਾਸ਼ਾਅੱਲਾ ਤੁਸੀਂ ਪਰਫੋਰਮ ਕਮਰ ਜੱਟ ਪੇ ਮੁਕਾਬਲਾ ਉਮਰ ਚੀਮਾ ਹਿੰਨਾ ਕੇ ਚੀਮਾ ਕਮਰ ਜੱਟ ਪੇ ਮੁਕਾਬਲਾ ਉਸਤਾਦ ਨਿੱਕੂ ਕੱਖੜ ਕਮਰ ਜੱਟ ਪੇ ਮੁਕਾਬਲਾ ਉਸਤਾਦ ਹੁਸੈਨ ਗੁਲਾਬਪੁਰਾ ਕਮਰ ਜੱਟ ਪੇ ਮੁਕਾਬਲਾ ਬਾਬਾ ਮੁਖਤਾਰ ਬੱਦੋ ਕੀ ਉਸ ਤੋਂ ਬਾਅਦ ਨੋਨਾ ਸ਼ੇਖ ਬੱਦੋ ਕੀ ਉਸ ਤੋਂ ਬਾਅਦ ਜਵੇਦ ਭੱਟ ਬੱਦੋ ਕੀ ਉਸ ਤੋਂ ਬਾਅਦ ਜੇਠ ਵਿਨਰ ਡਬਲ ਚੈਂਪੀਅਨ ਤਈਬ ਗੁਲਾਬਪੁਰਾ ਨੋਨਾ ਸ਼ੇਖ ਬੱਦੋ ਕੀ ਮਾਨਾ ਸ਼ੇਖ ਬੱਦੋ ਕੀ ਉਸਤਾਦ ਗੁਲਾਬਪੁਰਾ ਮਾਸ਼ਾਅੱਲਾ ਬੜੇ ਜ਼ਬਰਦਸਤ ਬੜੇ ਹੈਵੀ ਮੁਕਾਬਲੇ ਸੀ ਤੁਹਾਡੇ ਤਕਰੀਬਨ ਕਿੰਨੀ ਕੁ ਨਾਮੀ ਰਕਮ ਸੀ ਟੋਟਲ ਤਕਰੀਬਨ ਜੇਠ ਵਾਲੀ ਸੀ ਕੋਈ 3.25 ਲੱਖ ਰੁਪਈਆ ਅੱਛਾ ਜੀ ਅਤੇ ਵਿਸਾਖ ਵਾਲੀ ਕੋਈ 3.5 ਲੱਖ ਰੁਪਈਆ ਠੀਕ ਹੋ ਗਿਆ ਅਤੇ ਤੁਸੀਂ ਆਪਣੀਆਂ ਕਾਮਯਾਬੀਆਂ ਦਾ ਕ੍ਰੈਡਿਟ ਕਿਹਨਾਂ ਨੂੰ ਦਿਓਗੇ ਅਰਫ ਸਾਹਿਬ ਨੂੰ ਸਾਰਾ ਦਾਣਾ ਪਾਣੀ ਇਹਨਾਂ ਦਾ ਹਰ ਚੀਜ਼ ਸਾਂਭ ਹਰ ਸਾਡੇ ਉੱਤੇ ਜੀ ਪੂਰਾ ਕਿਆ ਬਾਤ ਹੈ ਮਾਸ਼ਾਅੱਲਾ ਜ਼ਬਰਦਸਤ ਔਰ ਨਾਲ ਜਿਹੜੇ ਦੋਸਤ ਆਏ ਨੇ ਉਹਨਾਂ ਦਾ ਵੀ ਜ਼ਰਾ ਤਾਰਫ ਕਰਾ ਦਿਓ ਪਿੱਛੇ ਬੈਠੇ ਨੇ ਜ਼ਬਰਦਸਤ ਉਸਤਾਦ ਆਰਫ ਸਾਹਿਬ ਦੀ ਜਿਹੜੇ ਨਿਗਰਾਨੀ ਤੁਸੀਂ ਵੀ ਸਾਰੇ ਗਰੁੱਪ ਦੇ ਵਿੱਚ ਮਾਸ਼ਾਅੱਲਾ ਜ਼ਬਰਦਸਤ ਅਸਲਾਮ ਅਲੈਕੁਮ ਭਾਈ ਇਹ ਤਾਂ ਆਪਣਾ ਹੁਣ ਤਾਜ਼ਾ ਸ਼ਗਿਰਦ ਹੋਇਆ ਅੱਛਾ ਯਾਰ ਮੇਰਾ ਇੱਕ ਛੋਟਾ ਜਿਹਾ ਕੁਐਸਚਨ ਹੈ ਕਿ ਹਰ ਬੰਦਾ ਕੁਛ ਨਾ ਕੁਛ ਕਿਸੇ ਨਾ ਕਿਸੇ ਦਾ ਦੇਖ ਕੇ ਫਿਰ ਉਹ ਤੋਂ ਮੁਤਾਸਰ ਹੁੰਦਾ ਉਸਤਾਦ ਆਰਫ ਸਾਹਿਬ ਤੋਂ ਦੀ ਕਿਹੜੀ ਚੀਜ਼ ਤੋਂ ਤੁਸੀਂ ਮੁਤਾਸਰ ਉਸਤਾਦ ਆਰਫ ਸਾਹਿਬ ਦੀ ਜਿਹੜਾ ਕਿ ਉਹਨਾਂ ਦੀ ਸ਼ਖਸੀਅਤ ਹੀ ਦੇਖੀ ਅਸੀਂ ਬਾਕੀ ਸਾਡਾ ਤਾਂ ਪਹਿਲਾ ਵਾਹ ਸ਼ੌਕ ਹੁਣ ਇੱਕ ਦਫ਼ਾ ਹੀ ਕੀਤਾ ਇਹਨਾਂ ਕੋਲ ਦਾਣਾ ਪਾਣੀ ਖੜ ਕੇ ਅੱਛਾ ਲੇਕਿਨ ਉਹਦੇ ਨਾਲ ਸਾਨੂੰ ਮਜ਼ਾ ਆਇਆ ਨਸੀਰ ਭਾਈ ਇੱਥੇ ਹੀ ਸ਼ੌਕ ਕਰਦੇ ਹੋ ਭਾਈ ਨੋਮੀ ਦੇ ਨਾਲ ਹੀ ਅੱਛਾ ਫੈਸਲ ਦੇ ਨਾਲ ਹੋਰ ਸਭ ਠੀਕ ਠਾਕ ਖੈਰੋ ਖਰੀਅਤ ਅਸਲਾਮ ਅਲੈਕੁਮ ਸਰ ਕੀ ਹਾਲ ਜੀ ਠੀਕ ਠਾਕ ਖੈਰੀਅਤ ਤੁਹਾਡਾ ਕੀ ਨਾਮ ਹੈ ਸਰ ਖਾਲਦ ਭਾਈ ਤੁਸੀਂ ਕਿਤਨਾ ਸ਼ੌਕ ਕਰਦੇ ਅੱਛਾ ਮਾਸ਼ਾਅੱਲਾ ਠੀਕ ਹੋ ਗਿਆ ਤੁਸੀਂ ਵੀ ਇਹੀ ਗਰੁੱਪ ਉਸਤਾਦ ਹੋਣ ਵਾਲੇ ਚਲੀਏ ਜੀ ਉਸਤਾਦ ਜੀ ਉੱਪਰ ਜ਼ਰਾ ਆ ਜਾਓ
ਇਹ ਫੋਨ ਪੁੱਛੀਆਂ ਸੈਨ ਭਾਈ ਇੱਥੇ ਲੈ ਜੀ ਨਹੀਂ ਚੱਲਦੇ ਆ ਜ਼ਰਾ ਇੱਕ ਮਿੰਟ ਉੱਥੇ ਖੜੇ ਹੋ ਕੇ ਕਰਨਾ ਸਾਰਾ ਕੁਛ ਲਓ ਜੀ ਇਹ ਛੱਤ ਆ ਰਿੰਗ ਲੀਡਰ ਜਾ ਰਿਹਾ ਅੱਗੇ ਅੱਗੇ ਅਤੇ ਅਸੀਂ ਇਹਦੇ ਪਿੱਛੇ ਪਿੱਛੇ ਲਓ ਜੀ ਮਾਸ਼ਾਅੱਲਾ ਮੰਮੀ ਗੁੱਜਰ ਚੈਂਪੀਅਨ ਆਫ ਜੜਾ ਵਾਲਾ ਹਾਂਜੀ ਸਾਰੀ ਫੌਜ ਹੈਗੀ ਆ ਜਿਹੜੀ ਅੱਗੇ ਫਿਊਚਰ ਦੇ ਵਿੱਚ ਵੀ ਲੜੇਗੀ ਇਨਸ਼ਾਅੱਲਾ ਸਰ ਫੜ ਕੇ ਤੇ ਕੋਈ ਦਿਖਾਓ ਜਿਹੜੇ ਕੋਈ ਲੱਭ ਰਹੇ ਨੇ ਕੁਛ ਇਹ ਸਾਰੇ ਬੱਚੇ ਨੌਵੀਂ ਗੁੱਜਰ ਸਾਹਿਬ ਨੂੰ ਮੈਂ ਦਿੱਤੇ ਨੇ ਔਰ ਇਨਸ਼ਾਅੱਲਾ ਤਾਲਾ ਉਮੀਦ ਆ ਕਿ ਸਾਡੀ ਲਾਜ ਵੀ ਰੱਖਣਗੇ ਅਤੇ ਆਪਣਾ ਵੀ ਕੰਮ ਪੂਰਾ ਕਰਨਗੇ ਜੀ ਸਨੀ ਭਾਈ ਕਿੰਨੇ ਵਜੇ ਤੀਕਰ ਉੜਿਆ ਇਹ ਭਾਈ ਉਸ ਦਿਨ 4:30 ਦੋ ਕੁ ਫਿਰਤਾਂ ਜਿਹੜੀਆਂ 4:30 ਦੀਆਂ ਨੇ ਅੱਛਾ ਜੀ ਅਤੇ ਮੌਸਮ ਦੀ ਖਰਾਬੀ ਬੜੀ ਸੀ ਇੱਕ ਦਿਨ ਬੱਦਲ ਦੇ ਵਿੱਚ ਫਸ ਗਏ ਸਾਨੂੰ ਉਸ ਦਿਨ ਵੀ ਫਿਰ ਮਗਰਬ ਟਾਈਮ ਨਾਲ ਬੈਠੇ ਨੇ ਉਸ ਤੋਂ ਬਾਅਦ ਫਿਰ ਗੋਲ ਘਰ ਛੇੜੇ ਸਨ ਸਾਧ ਹੋਣੇ ਕਹਿੰਦੇ ਸਨ ਗੋਲ ਘਰ ਸਾਮਤ ਵਗੈਰਾ ਜੀ ਉਹ ਹਰ ਚੀਜ਼ ਠੀਕ ਆ ਪਲਾਈ ਵਗੈਰਾ ਜੀ ਉਸਤਾਦ ਅਮਰ ਬਾਦ ਸਾਹਿਬ ਦੇਖ ਰਹੇ ਨੇ ਯਾਰ ਪੱਟੀ ਸਾਹਿਬ ਦੇਖ ਰਹੇ ਨੇ ਮਾਸ਼ਾਅੱਲਾ ਜ਼ਬਰਦਸਤ ਅੱਛਾ ਜੀ ਇਹ ਵੀ ਬੱਚਾ ਮਾਸ਼ਾਅੱਲਾ ਇਹਦੇ ਨਾਲ ਹੀ ਬਹਿੰਦੇ ਰਹੇ ਨੇ ਕੋਈ ਬੱਚੇ 10 ਨੇ ਜਿਹੜੇ ਇਕੱਠੇ ਹੀ ਬਹਿੰਦੇ ਰਹੇ ਨੇ ਵਿੱਚੋਂ ਮਤਲਬ ਲੱਭ ਰਹੇ ਨੇ ਹਾਂਜੀ ਗੋਲ ਕਿਤੇ ਨੇ ਮੌਸਮ ਖਰਾਬ ਸੀ ਸਾਡੇ ਇਹ ਸੱਚ ਫੜਨਾ ਤੁਸੀਂ ਆਪਣੇ ਥੋੜ੍ਹਾ ਜਿਹਾ ਉੱਤੇ ਕਰਨਾ ਹੋਰ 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 ਇੱਥੇ ਮਾਸ਼ਾਅੱਲਾ ਜੀ ਇਹ ਸਾਰੇ ਅਲਹਮਦੁਲਿਲਾ ਜੀ ਨੌਵੀਂ ਭਾਈ ਨੂੰ ਦਿੱਤੇ ਨੇ ਇਨਸ਼ਾਅੱਲਾ ਤਾਲਾ 400-500 ਬੱਚਾ ਦੇਣਾ ਇਹਨਾਂ ਨੂੰ ਔਰ ਜਿਹੜੀ ਹੈ ਨਾ ਕਬੂਤਰਾ ਦੀ ਇਨਸ਼ਾਅੱਲਾ ਤਾਲਾ ਪਰਫਾਰਮੈਂਸ ਉਹ ਵੀ ਅੱਲਾ ਦੀ ਮਿਹਰਬਾਨੀ ਨਾਲ ਬੇਮਿਸਾਲ ਆਏ ਸਾਰੇ ਮਾਸ਼ਾਅੱਲਾ 12-1-2-3 ਵਜੇ ਨਾਲ ਬਹਿੰਦੇ ਨੇ ਕੋਈ 6-6-7-7 ਘੰਟੇ ਲਾਉਂਦੇ ਨੇ ਮਾਸ਼ਾਅੱਲਾ ਯਾਨੀ ਕਿ ਤਿਆਰੀ 'ਚ ਕੰਮ ਆ ਜਾਣਗੇ ਹਾਂਜੀ ਇਨਸ਼ਾਅੱਲਾ ਕਿਉਂ ਨਹੀਂ ਵੈਰੀ ਗੁੱਡ ਆ ਜਾਓ ਸਾਜੀ ਜਿਹੜੇ ਬੱਚੇ ਮੈਂ ਭੇਜੇ ਨੇ ਕੋਈ ਉਹਨਾਂ ਦਾ ਰਿਜ਼ਲਟ ਤਸੱਲੀ ਬਖਸ਼ ਹੈ ਹਾਂਜੀ ਮਾਸ਼ਾਅੱਲਾ ਤੁਹਾਡਾ ਮਿਆਰ ਤੇ ਆ ਜਾਣਗੇ ਪੂਰੇ ਬਿਲਕੁਲ ਇਨਸ਼ਾਅੱਲਾ ਦੇ ਹੁਕਮ ਤੇ ਕਲੀਆਂ ਦੇ ਵਿੱਚ ਕੋਈ ਪ੍ਰਵਾਸ ਕਰ ਰਿਹਾ ਤੁਹਾਡੇ ਮਤਲਬ ਦੀ ਕੋਈ ਬੜੀ ਅੱਛੀ ਪ੍ਰਵਾਸ ਕਰ ਦਿੰਦੇ ਕਿੰਨੇ ਕੁ ਵਜੇ ਤੀਕਰ ਗਏ ਕੋਈ ਲਾਸਟ 8 ਘੰਟੇ ਲਾਉਂਦੇ ਨੇ 7 ਘੰਟੇ ਲਾਉਂਦੇ ਨੇ ਮਾਸ਼ਾਅੱਲਾ ਠੀਕ ਹੈ ਵੀ ਕਲੀਆਂ 6-6-7-7-8 ਭਰਦੇ ਹੋਏ ਪਏ ਨੇ ਅੱਛਾ ਜੀ ਤੇ ਉਹ ਧਾਕਾ ਪਾਣੀ ਕਿ ਮਾਸ਼ਾਅੱਲਾ ਲੱਗ ਰਿਹਾ ਕਰੇ ਵਧੀਆ ਅੱਛਾ ਜੀ ਜਿਹੜਾ ਜਾਗ ਸਮਾਨ ਦੇ ਕੇ ਲਕਾਰ ਆ ਜੀ ਯਾਨੀ ਕਿ ਤੁਸੀਂ ਕਿ ਚਾਹੁੰਦੇ ਹੋ ਕਿ ਧਾਕਾ ਲੈਸ ਹੋ ਜਾਣ ਤੇ ਮਤਲਬ ਪੂਰੇ ਇੱਕ ਵਾਰੀ ਲੈਸ ਹੋ ਕੇ ਰਹਿਣ ਜਵਾਨ ਹੋ ਜਾਣ ਤੇ ਫੇਰ ਹੀ ਤੁਸੀਂ ਇਹਨਾਂ ਨੂੰ ਜ਼ਰਾ ਡੰਡਾ ਪਰੇਡ ਸਹੀ ਤੇ ਜਿਹੜੀ ਉਹ ਫੇਰ ਹੁਣ ਵੀ ਇਹਨਾਂ ਦੀ ਬੜੀ ਹੋ ਰਹੀ ਹੈ ਅੱਛਾ ਜੀ ਕੱਟਿਆ ਵੀ ਮਿਆਰ ਦੇ ਉੱਤੇ ਕੱਟਿਆ ਦੀ ਵੀ ਸੁਬਾ ਟਾਈਮ ਤੂਫਾਨ ਬਹੁਤ ਤੇਜ਼ ਚੱਲਦਾ ਪਿਆ ਇਸ ਤੂਫਾਨ ਦੇ ਵਿੱਚ ਹੀ ਉੱਡਦੇ ਪਏ ਸਨ ਮੈਂ ਸਾਰੇ ਕੱਢ ਕੇ ਉਡਾਏ ਅੱਜ ਹਾਂਜੀ ਬਾਰਿਸ਼ ਹੋ ਰਹੀ ਸੀ ਬਾਰਿਸ਼ ਦੇ ਨਾਲ ਹੀ ਫਿਰ ਰੁਕ ਕੇ ਨਾ ਹਵਾ ਬਹੁਤ ਤੇਜ਼ ਚੱਲਦੀ ਵੀ ਸੀ ਹਵਾ ਦੇ ਵਿੱਚ ਹੀ ਉਡਾਏ ਹੋਏ ਸਨ ਅੱਛਾ ਜੀ ਤੇ ਫਿਰ ਵੀ ਬੱਚੇ ਬਹੁਤ ਤੇਜ਼ ਹਵਾ ਸੀ 5-5-4-4 ਘੰਟੇ ਲਾਏ ਨੇ ਇਹਨਾਂ ਸਾਰਿਆਂ ਨੇ ਵੈਰੀ ਗੁੱਡ ਹੋਣੀ ਆ ਤੁਹਾਡੇ ਸਾਹਮਣੇ ਅੰਦਰ ਆਜੋ ਜ਼ਰਾ ਉੱਧਰ ਦੂਜੇ ਪਾਸੇ ਹੁੰਦੇ ਸਾਈ ਇੱਧਰ ਤੇ ਅੱਜ ਵਾਲੇ ਇਹ ਵੀ ਵਿਖਾ ਦਿਓ ਜਿਹੜੇ ਆਏ ਜੀ ਇਹ ਵੀ ਵਿਖਾ ਦਿੰਦੇ ਆ ਇਹ ਜੀ ਇਹ ਹੁਣ ਤਾਜ਼ੇ ਬੱਚੇ ਆਏ ਨੇ ਅੱਜ ਮੇਰੇ ਨਾਲ ਔਰ ਇਨਸ਼ਾਅੱਲਾ ਤਾਲਾ ਅੱਲਾ ਦੇ ਘਰ 'ਚ ਬੜੀ ਉਮੀਦ ਹੈ ਕਿ ਪੂਰੀ ਪਰਫਾਰਮੈਂਸ ਦਿਖਾਉਣਗੇ
ਉਸਤਾਦ ਜੀ ਇੱਕ ਪੱਠੀ ਮੈਂ ਤੁਹਾਡੇ ਵਾਸਤੇ ਲਿਆਂਦੀ ਹੈ ਸਪੈਸ਼ਲ। ਓ ਮੈਂ ਫੜ ਕੇ ਦਿਖਾ। ਭਾਈ ਨੇ ਕਿਹਾ ਸੀਗਾ ਕਿ ਪੱਠੀ ਵੀ ਆਈ ਪੀ ਜਿਹੜੀ ਤੁਹਾਡੇ ਦੇਣੀ ਹੈ ਤਾਂ ਫਿਰ ਇਹ ਬਹੁਤ ਅੱਛੀ ਔਰ ਰਿਜ਼ਲਟਡ ਬਲੱਡ ਲਾਈਨ ਤਾਂ ਹੋ ਵੀ ਜਵਾਨ ਗਈ ਹੈ ਬਸ ਜ਼ਿਆਦਾ ਜ਼ਿਆਦਾ ਨਾ ਮਹੀਨੇ ਡੇਢ ਦੇ ਵਿੱਚ ਲੈਸ ਚਿੱਟਾ ਮੱਥਾ ਚਿੱਟੀਆਂ ਦੁੱਧ ਅੱਖਾਂ ਕਲਸੇ ਵੀ ਕਲ ਦੂੰਗੀ ਬਣ ਜਾਂਦੀ ਛੋਟੇ ਨੇ ਲੇਕਿਨ ਇਨਸ਼ਾਅੱਲਾ ਕਰ ਕਮਾਲ ਦੇਣਗੇ। ਇਹ ਫੜਿਓ ਸਨੀ ਭਾਈ ਜ਼ਰਾ ਇਹਨੂੰ ਇਹ ਬੱਚਾ ਫੜ ਜਾ ਸਾਧ ਉਹਨਾਂ ਜ਼ਰਾ ਫੜ ਕੇ ਸ਼ੌਕ 'ਤੇ ਕਰਾਓ ਸਾਧ ਜੀ ਇਹਨੂੰ ਨਿਸ਼ਾਨ ਨਹੀਂ ਲਾਉਣਾ। ਸਾਧ ਹੋਣੀ ਸ਼ੌਕ ਕਰ ਰਹੇ ਮਾਸ਼ਾਅੱਲਾ। ਦੂਸਰੇ ਖੁੱਡੇ 'ਚ ਵੀ ਚੱਲੀਏ ਜ਼ਰਾ ਵੱਡੇ ਕਬੂਤਰਾਂ ਦਾ ਵੀ ਕਰਾਓ। ਹਾਂਜੀ ਜਿਹੜੇ ਉੱਡੇ ਹੋਏ ਆ ਪਹਿਲੇ ਇੱਕ ਵਾਰੀ ਅੰਦਰ ਹੀ ਬੈਠੇ ਰਹਿਣ ਜਿੱਥੇ ਬੈਠੇ ਉੱਥੇ ਹੀ ਜ਼ਰਾ ਸ਼ੌਕ ਕਰਾ ਦੀ। ਲਓ ਜੀ ਇਹ ਫਾਈਟਰ ਸਕਾਡ ਆ ਸਾਰਾ ਹੀ ਉਧਰੋਂ ਕੋਈ ਬੱਚੇ ਇੱਧਰ ਵੀ ਸੁੱਤੇ ਨੇ ਨਹੀਂ ਆ 10 ਬੱਚੇ ਜਿਹੜੇ ਤੁਸੀਂ ਭੇਜੇ ਜੇ ਨਾ ਆ ਹੁਣ ਜਿਹੜਾ ਹੈ ਇੱਕ ਅੱਛਾ ਜੀ ਉਸ ਤੋਂ ਬਾਅਦ ਉਹ ਸਾਹਮਣੇ ਜਿਹੜਾ ਖੜਾ ਜੇ ਉਹ ਜੇ ਇਹ ਵਾਲਾ ਪੱਠਾ ਜੇ ਆ ਦੇਖੋ ਨਾ ਕੈਸੀ ਹਾਈਟਾਂ ਦਾ ਮਾਸ਼ਾਅੱਲਾ ਬਣੇ ਨੇ ਬਹੁਤ ਆਲਾ ਕਬੂਤਰ ਬਣਨ ਜੇ ਤੁਸੀਂ ਮੋਰ ਵੀ ਨਾ ਉੱਡ ਰਹੇ ਨੇ ਚੰਗਾ ਫਿਰਦੇ ਨਹੀਂ ਹੈ ਇਹਨਾਂ ਜਿਹਾ ਜ਼ਹਿਨ ਦੇ ਅੱਛਾ ਇਹ ਹਲੇ ਤੁਸੀਂ ਬਾਹਰ ਜੇ ਜਿਹੜੇ 10 ਹੋਰ ਦਿਨ ਭੇਜੇ ਜੇ ਨਾ ਹਾਂਜੀ ਉਹ ਜੋ ਥੱਲੇ ਪੱਠੀ ਬੈਠੀ ਹੈ ਉਹਨਾਂ ਦੇ ਨਾਲ ਰੱਡਾ ਵਾਲੇ ਕਬੂਤਰ ਦੇ ਨਾਲ ਜੀ ਜੀ ਆ ਫੜਨਾ ਜ਼ਰਾ ਜਿਹੜੀ ਆ ਪਹਿਲੇ ਨੰਬਰ ਆ ਹਾਂਜੀ ਮੇਰੇ ਕੁਛ ਸਗੀ ਵਾਲਾ ਜੋੜਾ ਵੱਡਾ ਇਹ ਉਹਦੀ ਪੱਠੀ ਆ ਤੁਸੀਂ ਮੋਬਾਈਲ ਫੜੋ ਮੈਂ ਸ਼ੌਕ ਕਰਾਂਗਾ ਜੀ। ਨਦੀਮ ਭਾਈ ਔਰ ਨੌਵੀਂ ਗੁੱਜਰ ਭਾਈ ਦੇਖੋ ਜ਼ਰਾ ਸ਼ੌਕ ਦਾ ਮਜ਼ਾ ਆ ਰਿਹਾ ਜੀ ਤੁਹਾਨੂੰ ਔਰ ਦੇਖੋ ਬੱਚਿਆਂ ਦੀ ਪਰਾਂ ਦੀ ਸ਼ੇਪ ਔਰ ਪਰਾਂ ਦੀ ਲੈਂਥ ਪਰਾਂ ਦਾ ਚੜਾਅ ਔਰ ਇਹ ਜਿਹੜੇ ਲਾਲ ਪਰ ਆ ਜਾਂਦੇ ਨੇ ਨਾ ਕਿਸੇ ਕਬੂਤਰ 'ਚ ਇੱਕ ਆ ਜਾਏ ਉਹ ਹੀ ਮਾਣ ਨਹੀਂ ਹੁੰਦੇ ਅਤੇ ਇਹਨਾਂ ਕਬੂਤਰਾਂ ਦੇ ਆ ਦੇਖੋ ਇਹ ਸਾਰੀਆਂ ਦੇ ਸਾਰੀਆਂ ਬਗਲਾ ਲਾਲ ਨੇ ਇਹ ਬਾਹਰ ਦੇ 3 ਪਰ ਲਾਲ ਨੇ ਇਹ ਬਹੁਤ ਹੀ ਸੁਪੀਰੀਅਰ ਕਬੂਤਰਾਂ ਦੇ ਵਿੱਚ ਆਉਂਦੇ ਨੇ ਲਾਲ ਪਰ ਹੋਰ ਕਿਹੜੇ ਨੇ ਜ਼ੈਨ ਭਈਆ ਵੀ ਹੈ ਪੱਠਾ ਬੈਠਾ ਜੇ ਇਹ ਜਿਹੜਾ ਫਟੀ ਦਾ ਜੀ ਭਾਈ ਆਕਬ ਵੜੈਜ ਸਾਹਿਬ ਵੀ ਮਾਸ਼ਾਅੱਲਾ ਨਾਲ ਨੇ ਮੇਰੇ ਬੜੇ ਦਲੇਰ ਭਾਈ ਨੇ ਮੇਰੇ ਬੜੇ ਜਿਗਰ ਜਾਨ ਨੇ ਸਾਡੀ ਬਰਾਦਰੀ ਹੈ ਮਾਸ਼ਾਅੱਲਾ। ਲਓ ਜੀ ਦੇਖੋ ਪਰ ਦੋਸਤੋ
ਇੱਥੇ ਦਿਖਾ ਲਓ ਸਹੀ ਰਿਜ਼ਲਟ ਆ ਰਿਹਾ। ਹਾਂਜੀ ਜੀ ਇਨਸ਼ਾਅੱਲਾ ਤਾਲਾ ਇਹਨਾਂ ਦੀ ਜ਼ਿੰਦਗੀ ਰਹੇ, 7-7 ਵਜੇ ਤੱਕ ਬੈਠਣਗੇ ਇੱਥੇ। ਦੇਖੋ ਮਤਲਬ ਕੋਈ ਵਿੱਥ ਨਹੀਂ ਪਰ ਦੇ ਵਿੱਚ, ਜਿੰਨਾ ਪਰ ਖੁੱਲਿਆ ਉਨੀ ਇੱਧਰ ਬਗਲ ਦਾ ਦੇਖੋ, ਬਗਲ ਕਿਸ ਤਰ੍ਹਾਂ ਪੂਰੇ ਜਿਸਮ ਨੂੰ ਢੱਕਣ ਡਈ। ਫਿਰ ਸਭ ਤੋਂ ਮਜ਼ੇਦਾਰੀ ਗੱਲ ਅੱਖ ਦੇਖੋ, ਔਰ ਉਸ ਤੋਂ ਬਾਅਦ ਇਹਦੀ ਹਾਈਟ ਵੀ ਦੇਖੋ। ਦੇਖੋ ਦੋਨੋਂ ਹੀ ਅੱਛਾ। ਸਨੀ ਭਾਈ ਤੁਸੀਂ ਸਾਂਭੇ ਬੜੇ ਅੱਛੇ ਆ, ਜਿਸਮ ਪੂਰੇ ਆ ਉਹਨਾਂ ਦੇ ਮਾਸ਼ਾਅੱਲਾ, ਵਜੂਦ ਪੂਰੇ ਨੇ। ਮਾਸ਼ਾਅੱਲਾ ਜੀ ਇਹ ਦੇਖੋ, ਇਹ ਮੇਰੇ ਕੋਲ ਸਲਾਰੇ ਕਬੂਤਰ ਨੇ ਉਹਨਾਂ ਦੇ ਬੱਚੇ ਮਾਸ਼ਾਅੱਲਾ। ਇਹ ਦੇਖੋ ਇਸ ਤੋਂ ਹੋਰ ਸੁਪੀਰੀਅਰ ਕਬੂਤਰ ਕੀ ਹੁੰਦੇ ਨੇ, ਸ਼ੋਲਡਰ, ਅੱਖਾਂ, ਲੱਤਾਂ, ਦੁੰਮ, ਕਟਿੰਗ, ਖਲੋਣੀ। ਇਹ ਦੇਖੋ ਇੱਕ ਹੈ ਬੱਚਾ ਖੜਾ, ਇਹ ਪੱਠੀ ਖੜੀ ਹੈ ਜਿਹਦਾ ਮੈਂ ਤੁਹਾਨੂੰ ਬਾਹਰ ਸ਼ੌਕ ਕਰਾਇਆ ਸੀ। ਇਹ ਬੱਚਾ ਅੱਗੇ ਖੜਾ, ਗਰਦਨਾਂ ਦੇਖੋ ਇਹਨਾਂ ਦੀਆਂ, ਹਾਈਟਾਂ ਦੇਖੋ। ਕਿੰਨੇ ਬੱਚੇ ਨੇ ਉਸ ਸਾਈਡ ਦੇ? ਉੱਧਰ ਹੋਣੇ ਨੇ ਕੋਈ 30-35 ਹੋਣਗੇ। 30-35 ਨੇ ਕਹਿੰਦੇ, ਗਿਣ ਲਓ ਇੱਕ ਵਾਰੀ, ਮੈਂ ਤਾਂ ਦੇਖ ਕੇ ਪਾ ਲਿਆ। ਲਓ ਜੀ ਦੋਸਤੋ, ਉੱਡੇ ਕਬੂਤਰ ਕਿਹੜੇ ਨੇ? ਮੈਂ ਸਾਰੇ ਬਾਹਰ ਕੱਢ ਕੇ, ਉਹ ਸੱਤ ਅੰਦਰ ਛੱਡੋ, ਸਾਰੇ ਬਾਹਰ ਕੱਢ ਕੇ। ਉਸਤਾਦ ਜੀ ਉੱਧਰ ਕਿਹੜੇ ਨੇ? ਇੱਕ ਨੰਬਰ 'ਚ ਆ, ਖੋਲੋ ਜ਼ਰਾ, ਜੋੜੇ ਵਾਲਿਆਂ ਦਾ ਵੀ ਸ਼ੌਕ ਤਾਂ ਕਰੀ। ਲੋ ਜੀ ਇਹ ਚੈਂਪੀਅਨ ਗੁਜਰਾਂ ਵਾਲਾ ਨੌਵੀਂ ਭਾਈ ਦੀ ਛੱਤ ਦਾ ਮੰਜ਼ਰ ਹੈ, ਔਰ ਇਹ ਸਾਰੀ ਦੀ ਸਾਰੀ ਜਗ੍ਹਾ, ਇਹ ਸਾਰਾ ਡੇਰਾ ਸਿਰਫ ਔਰ ਸਿਰਫ ਉਹਨਾਂ ਨੇ ਸ਼ੌਕ ਵਾਸਤੇ ਬਣਾਇਆ, ਹੋਰ ਇਹਦਾ ਕੋਈ ਮਕਸਦ ਨਹੀਂ, ਨਾ ਕੋਈ ਰਿਹਾਇਸ਼ ਨਾ ਹੋਰ। ਅੱਛਾ ਮਾਸ਼ਾ, ਨੀਚੇ ਜਾ ਕੇ ਲੈਂਦੇ ਹਾਂ ਇੰਟਰਵਿਊ। ਜੀ ਦੋਸਤੋ ਹੈ ਭਾਈ ਨੌਵੀਂ ਦੇ ਬਲੀਡਰ ਕਬੂਤਰ ਨੇ, ਇਹਦੀਆਂ ਅੱਖਾਂ ਭਾਵੇਂ ਤੁਹਾਨੂੰ ਕਾਲੀਆਂ ਨਜ਼ਰ ਆ, ਲੇਕਿਨ ਇਹਦੀਆਂ ਅੱਖਾਂ ਕਾਲੀਆਂ ਹੈ ਨਹੀਂ, ਇਹਦੀਆਂ ਸੀਮਟ ਅੱਖਾਂ ਨੇ ਨਜ਼ਰ ਆ ਰਹੀਆਂ ਨੇ। ਹੋ ਸਕਦਾ ਵੀਡੀਓ ਦੇ ਵਿੱਚ ਜਾਂ ਲਾਈਵ ਦੇ ਵਿੱਚ ਤੁਹਾਨੂੰ ਇਹ ਅਲੀ ਵਾਲਾ ਪਿਓਰ ਕਬੂਤਰ ਹੈ, 100% ਪਿਓਰ ਅਲੀ ਵਾਲਾ, ਔਰ ਇਹ ਨਾਯਾਬ ਹੋ ਚੁੱਕੇ ਨੇ ਕਬੂਤਰ। ਇਹ ਕਬੂਤਰ ਨਾ ਦੇਖਣ 'ਚ ਮਿਲਦੇ ਨੇ, ਨਾ ਕਿਸੇ ਕੋਲ ਮੌਜੂਦ ਨੇ, ਇਹ ਪਿਓਰ ਕਬੂਤਰ ਹੈ, ਔਰ ਇਤਨੀ ਸਿਆਣਪਤ ਦਾ ਮਾਲਕ ਹੈ ਕਿ, ਔਰ ਉਹਦੇ ਜਿਸਮ ਦੀ ਵਾਈਬ੍ਰੇਟ ਤੁਹਾਨੂੰ ਸ਼ਾਇਦ ਮਹਿਸੂਸ ਹੋ ਰਹੀ ਹੋਵੇ ਦੋਸਤਾਂ ਨੂੰ, ਬਹੁਤ ਹੀ ਬੇਮਿਸਾਲ ਕਬੂਤਰ। ਔਰ ਇਹ ਦੇਖੋ ਜੀ ਹਾਈਟ ਦੇਖੋ, ਇਹ ਸੀ ਜਿਹੜੇ ਨੰਗ ਕੇ ਗਏ ਉਹਨਾਂ ਨੂੰ ਕਹਿੰਦੇ ਡੈਡੀ।
کرتے ہیں سکون شانتی جی یہ بریڈر کبوتر نے یہ پٹھی کہڑی یہ پٹھی نویں آئی ہے دو چار دن ہوئے منڈا اتنا دوست نکل آئی دکھاواں پھڑ پھڑو جی یہ پٹھی ہے جڑی اے پلس گریڈ کی خری بہت اچھی چلو وہ کبوتر کٹ دیتے تھی پڑھتے پہ باہر بہت ہی خوبصورت چھت بنائی ہے سر جی آلے دوالے کوئی چھت نہیں ہے تھوڑے کلی چھت ہے نا دیکھیے جس کبوتر نو اللہ پاک نے کوئی خصوصی خوبصورتی لگائی ہے جس کبوتر نو پورا دا سٹرکچر لایا وہی کبوتر نکل کے چیمپئن شپ تک لڑتے ہیں جنہاں کبوتراں دی شکلاں تے روپ کوئی نہیں ہے یا جنہاں کبوتراں نو کوئی رونق نہیں ہاں جی کبوتر مکمل نسلی ہڈی جسم پار کھلونی بہنی ہر انگ تو پورا وہی اٹھ کے فائٹ کردا ہے اس تو علاوہ نہیں ہاں جی جو نرم ہوئے گا تے او تے کرا کے لمبے پے رہے گا شام دی کروں سامنے ہی رہی دا بالکل ہے چلے گا رپورٹ نہیں بچا رہی اچھے وجود دے نے او تے اٹومیٹک ہی پہلے پانی میں ٹر پہ بڑی گل کوئی شک نہیں سنی گجر صاحب نے جی ماشاء اللہ اتنے سارا بچیاں کا کبوتر کا یہاں کے کول اور سارے نال بھی پراپر مکمل رابطے کے رہتے ہیں جی چیمپئنس کارڈ ہے ماشاء اللہ یقین کرو جی دوستو یہ کبوتر کا وزن اس ٹائم جڑا نا ایک سکی روٹی جی کھان والی نا وہ جنا کوئی وزن نہیں لیکن دیکھنے تو بہت وزن نہیں لگ رہا ہوگا وجود والا لگ رہا ہے بالکل یہ لائٹ ویٹ کبوتر اور جیڑی تھیوری اسی سب دوستوں نوں دکھانا وا میں اکثر چتے رکھو اے ایتھے جیڑی تھیوری میں سب دوستوں نوں سکھانا رہنا دکھانا رہنا اس کبوتر دی تسی پرواز دیکھ لو اور لاسٹ تین پر دیکھ لو کتھے نے یہ کنے بجے تک سنی بھائی بیٹھا ہے یہ ری ایک پھر جی زین بھائی 12:30 مہینہ بیٹھا سی اس تو بعد پھر ساری پھر تو اگلی پھر تیری 7 دی جی پھر 4:30 بجے بیٹھا ایک دن 5 کے کچھ منٹا سے بیٹھا پھر 4 کے نا کوئی 10 منٹا دی یہ پھر تین ڈال بالکل سادیاں اکھاں دا کبوتر یہ 2 یہ نکل آیا 3 بجے نکل آیا انہیں پھر بھی پچھلے ٹائم ہی بیٹھنا انہیں آ کے سامنے کھلو رہنا بہنا نہیں ہے اور یہ پٹھا سی نا کٹ گیا سی کبوتر وہ سامنے وہ ٹیڈی کبوتر بیٹھا جی یہ جڑا تھلڑی پٹی دے یہ پہلے دن نہ رات رہ کے اگلے دن 2 بیٹھا سی یہ جی جڑا زین اور جگہ پھر یہ والا پٹھا پایا سی یہ پہلی پھر تو 1:30 دی سی اس تو بعد اگلی پھر 4:30 آیا پھر 2:30 دی پھر تے جی تے ایک کرے 3 کرے کوئی 4 منٹا دی پھر تے تیری اینو اکھ بھی جڑی بندے والی لگی ہوئی ہے ایڈی اکھ جڑی ہے نا وہ بندے دی ہوندی جڑی کبوتر دی ہے ماشاءاللہ اور دیکھو دوستو انہاں نو کندا کیڑا لگا ہوا ہے اے تین پر دیکھو اور یہ دیکھو دسواں پار کسی نے 9 کے تھلے وڑتا ہے یہ میری انگلی ہے نا یہ میں پرے کرتی تو وہ دیکھو کسی تھلے وڑ گیا اسی طرح 4 سٹارٹ کے 4 پر تھلے وڑنے چاہیے ہر پر دے سر تھلے
ਦੇਖੋ ਮੈਂ ਛੱਡ ਦਿੱਤਾ ਸਾਰੇ, ਇੱਕ ਪਰ ਹੋ ਗਏ, ਜਦੋਂ ਮੈਂ ਇਸ ਤਰ੍ਹਾਂ ਫੜ ਕੇ ਖੋਲਿਆ ਤਾਂ ਚਾਰ ਹੋ ਗਏ। ਇਸ ਤਰ੍ਹਾਂ ਹੋਣਾ ਚਾਹੀਦਾ, ਚੈਂਪੀਅਨ ਕਬੂਤਰ ਦੀ ਨਿਸ਼ਾਨੀ ਹੈ ਔਰ ਬਹੁਤ ਹੀ ਅੱਛਾ ਕਬੂਤਰ ਹੈ, ਵੀ ਮਜ਼ੇਦਾਰ ਕਬੂਤਰ ਹੈ। ਜੀ ਸਰ, ਇਹ ਜ਼ੈਨ ਭਾਈ ਪਹਿਲੇ ਦਿਨ 2:30 ਵਜੇ ਬੈਠੀ ਸੀ। ਅੱਛਾ, ਅਤੇ ਉਸ ਤੋਂ ਬਾਅਦ ਫਿਰ ਇਹ 4 ਵਜੇ ਤੋਂ ਬਾਹਰ ਹੀ ਬੈਠੀ ਹੈ, ਫਾਈਨਲ ਭੜਕ ਵੀ ਇਹਦੀ 6:30 ਵਜੇ ਦੀ। ਕਲਰ ਦੇਖੋ ਔਰ ਦੋਮ ਦੇਖੋ, ਉਸਤਾਦ ਹੋਣਾ ਦੀ ਪਸੰਦ ਦਾ ਕਬੂਤਰ ਹੈ। ਇਹ ਕਬੂਤਰ ਮਾਸ਼ਾਅੱਲਾ ਸਾਡਾ ਬਹੁਤ ਵਧੀਆ, ਇਹਨੂੰ ਜਦੋਂ ਵੀ ਛੱਡਿਆ ਸ਼ਾਮ ਨੂੰ ਹੀ ਬੈਠਾ, ਪਰ ਫਿਰਤਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਅਨਫਿਟ ਹੋ ਗਿਆ ਸੀ, ਅਤੇ ਉਸ ਕਰਕੇ ਇਹਨੇ ਕੋਈ 2 ਫਿਰਤਾਂ ਨਾ ਨਹੀਂ ਮਤਲਬ ਕਿ ਐਡੀਆਂ ਦਿੱਤੀਆਂ ਹੈ, ਅਤੇ ਫਿਰ ਬਾਅਦ 'ਚ ਥੋੜ੍ਹਾ ਜਿਹਾ ਸੈੱਟ ਹੋਇਆ, ਫਿਰ 2 ਫਿਰਤਾਂ ਆਇਆ 4:30 ਵਜੇ ਦੀਆਂ, ਐਂਡ ਵਾਲੀ ਫਿਰ 'ਤੇ ਬੈਠਾ ਸੀ 6:45 ਵਜੇ ਨਾਲ। ਵਾਹ ਵਾਹ ਵਾਹ, ਇਹਨੂੰ ਜ਼ੈਨ ਭਾਈ ਮੈਂਟਲ ਆਉਂਦੇ, ਜੇ ਇਹਨੂੰ ਸਾਲ ਬਾਅਦ ਵੀ ਛੱਡ ਦਿੱਤਾ ਨਾ, ਇਹ ਦਿਲ ਕਰੇ ਸਵੇਰ ਦਾ ਉੱਠੇ ਅਗਲੇ ਦਿਨ ਸ਼ਾਮ ਨੂੰ ਹੀ ਬੋਵੇ। ਅੱਛਾ ਜੀ, ਇਹ ਜਿਵੇਂ ਕਰਦਾ ਜੀ ਇਹਦਾ ਮੈਂਟਲਾਂ ਦੀ ਤਾਂ ਕਮੀ ਆ, ਹਰ ਬੰਦਾ ਤਾਂ ਅਕਲਮੰਦ ਹੋਇਆ ਕਰੀਏ, ਮੈਂਟਲ ਤਾਂ ਸਾਨੂੰ ਚਾਹੀਦੇ ਆ। ਇਹ ਵੇਖ ਲਿਆ ਜੀ, ਮੇਰਾ ਸਭ ਤੋਂ ਫੇਵਰੇਟ ਹੈ, ਉੜੇਗਾ ਵੀ ਅਗਲੀ ਵਾਰੀ ਵੀ, ਤੁਸੀਂ ਦੇਖ ਲੈਣਾ। ਅੰਦਰ ਇਹ ਪੱਠਾ ਸੀ, 5 ਫਰਦਾ ਸੀ, ਬਾਜ਼ੇ ਦੇ ਵਿੱਚ ਪਾ ਲਿਆ ਸੀ। ਅੱਛਾ ਜੀ, ਅਤੇ ਇਹਨੇ ਪਹਿਲੀ ਫਿਰ ਤਾਂ ਆਇਆ 6:57 ਦੀ, ਉਸ ਤੋਂ ਬਾਅਦ ਆਇਆ 6:51 'ਤੇ, ਫਿਰ 1:30 ਵਜੇ ਦੀ ਹੈ, 2 ਫਿਰਤਾਂ ਇਹਦੀਆਂ 4:15 ਵਜੇ ਦੀ, ਇੱਕ ਅਤੇ 5:00 ਅਤੇ ਕੋਈ 5-7 ਮਿੰਟਾਂ ਦੀ। ਜੀ ਦੋਸਤੋ, ਅੱਖ ਦੀ ਮੂਵਮੈਂਟ ਦੇਖੋ ਜ਼ਰਾ, ਉਹਦੀ ਉਹਦੀ ਤੇਜ਼ੀ ਚੈੱਕ ਕਰੋ, ਕਰ ਕੀ ਰਿਹਾ ਹੈ। ਇਹ ਰੇਲ ਉਸਤਾਦ ਹੋਣਾ ਦੇ ਕੋਈ ਸ਼ਗਿਰਦ ਆਉਂਦੇ ਸਨ, ਹੁਣ ਤੇਰੀ 10ਵੀਂ ਕੰਨੀ ਚਲੋ ਥੋੜ੍ਹੀ ਜਿਹੀ ਹੋ ਗਈ ਹੈ, ਨਹੀਂ ਤੇਰੀ ਕੰਨੀ ਜਿਹੜੀ ਸੀ ਨਾ 10ਵੀਂ ਇੰਨੀ ਨਹੀਂ ਬਾਹਰ ਸੀ, ਅਤੇ ਉਹ ਸਾਨੂੰ ਆਉਂਦੇ ਸਨ ਬਾਜ਼ੀ 'ਚ ਨਾ ਪਾਓ, ਪਰ ਅਸੀਂ ਇਹਨੂੰ ਉਡਾ ਉਡਾ ਕੇ ਚੈੱਕ ਕੀਤਾ, ਪਿਆ ਸੀ ਰਾਤ ਨੂੰ ਹਨੇਰੇ 'ਚ ਵੀ ਕਾਰ ਵੜ ਜਾਂਦਾ ਰਿਹਾ। ਬੜਾ ਮਜ਼ਬੂਤ ਹੈ ਵੀ ਉਸਤਾਦ ਦੀ ਪਸੰਦ, ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹੋ ਜ਼ਰਾ ਅਤੇ ਮੈਂ ਸ਼ੋਅ ਕਰਾਵਾਂ। ਮਾਸ਼ਾਅੱਲਾ ਜੀ, ਬਹੁਤ ਅੱਛੇ ਕਬੂਤਰ ਨੇ। ਚੌਧਰੀ ਆਕਬ ਬੜਾਏ ਸਾਹਿਬ ਮੇਰੇ ਨਾਲ ਨੇ, ਜਨਾਬ ਜ਼ਿਕਰੀਆ ਮੁਜਾਹਿਦ ਸਾਹਿਬ ਮੇਰੇ ਨਾਲ ਨੇ, ਕਿਆ ਬਾਤ ਹੈ ਜੀ। ਅੱਜ ਤਾਂ ਈਦ ਤੋਂ ਬਾਅਦ ਫਿਰ ਈਦ ਹੋ ਗਈ ਸਾਡੀ। ਭਾਈ ਯਾਕਬ ਕੀ ਹਾਲ ਜੇ, ਖੈਰੀਅਤ ਤੇ ਰਾਜ਼ੀ ਹੋ, ਖੁਸ਼ ਹੋ, ਸਿਹਤ ਤਬੀਤਾਂ ਠੀਕ ਨੇ? ਬਹੁਤ ਖੂਬ ਜੀ, ਇਹ ਵੀ ਬਹੁਤ ਅੱਛਾ ਕਬੂਤਰ ਹੈ ਡੱਬ ਵਾਲਾ, ਇਹਦੀਆਂ ਲੱਤਾਂ 'ਤੇ ਦੇਖੋ, ਇਹ ਮਾਦੀ ਹੈ, ਇਹ ਵੀ ਕਬੂਤਰ ਹੈ। ਇਹ ਵੀ ਉੱਤੇ ਚੜਾ ਦਿਓ ਥੱਲੇ ਵਾਲੇ। ਜਬਰਦਸਤ, ਬਹੁਤ ਅੱਛੇ ਜੀ, ਮਾਸ਼ਾਅੱਲਾ। ਆ ਜਾਓ, ਇਹ ਬਕਾਇਆ ਇਹਨਾਂ ਦੀ ਟੀਮ ਦੇ ਜਿਹੜੇ ਨਾਲ ਦੇ ਨਾ, ਆਹ ਫੜ ਕੇ ਤਾਂ ਆਉਣਾ ਕਬੂਤਰ। ਖੋਲ੍ਹੋ ਜ਼ਰਾ ਪਰ, ਅਸਲ ਕਬੂਤਰ ਹੈ ਪਿਓਰਟੀ ਦੇ ਵਿੱਚ, ਮੱਗਰ ਕ੍ਰਾਸ ਹੈ, ਦਿਲਾਵਰ ਖਾਨ ਸਾਹਿਬ ਦੇ ਜਿਹੜੇ ਹੀਰਾ ਲਾਲ ਕਬੂਤਰ ਨੇ, ਇਹ ਉਹਦੇ ਵਿੱਚ ਕ੍ਰਾਸ ਹੈ। ਥੋੜ੍ਹਾ ਜਿਹੀ ਅਖਬਾਰ ਕੱਢੋ, ਹਾਂ ਸਾਰ ਕਲੀਅਰ ਨਹੀਂ ਹੁੰਦਾ,
ਏਰੀਆ ਫਿਰ ਤਾਂ ਚਾਰ ਸਾਢੇ ਚਾਰ ਤਿੰਨ ਚਾਰ ਤਿੰਨ ਚਾਰ ਇੱਥੇ ਪੈਂਦੇ ਆਹ ਬੱਚਾ ਕਿਹੜਾ ਆਇਆ ਸਾਨੂੰ ਇਹ ਵੀ ਉਹ ਤੁਹਾਡੇ ਵਾਲਾ ਬੱਚਾ ਜੀ ਜਿਹੜਾ ਤੁਸੀਂ ਭਿਜਵਾਇਆ ਭਾਈ ਨਦੀਮ ਕਿਹੜੀ ਜਗ੍ਹਾ ਛਾਤੇ ਤੁਹਾਡੀ ਗੁਜਰਾਲ ਚ ਅੱਛਾ ਕਿੰਨੀ ਦੇਰ ਤੋਂ ਸ਼ੌਕ ਕਰ ਰਹੇ ਹੋ ਸ਼ੁਰੂ ਤੋਂ ਕਰਨ ਦੇ ਬਾਜ਼ ਵਗੈਰਾ ਕੱਪ ਵਗੈਰਾ ਖੇਡਦੇ ਰਹਿੰਦੇ ਹੋ ਠੀਕ ਹੈ ਮਾਸ਼ਾ ਅੱਲਾ ਉਸਤਾਦ ਹੋਣਾ ਦੇ ਨਾਲ ਹੀ ਤੁਸੀਂ ਉਸਤਾਦ ਹੋਣਾ ਨੇ ਤੁਹਾਨੂੰ ਸ਼ਿਗਿਰਦ ਕਰਕੇ ਹਾਂਜੀ ਉਸਤਾਦ ਕਰਤਾ ਉਹਨਾਂ ਨੇ ਦੱਸਿਆ ਮੈਂ ਤੁਹਾਨੂੰ ਸਹੀ ਜਾ ਰਿਹਾ ਸ਼ੌਕ ਸ਼ੌਕ ਸਾਰਾ ਮਾਸ਼ਾ ਅੱਲਾ ਬਿਹਤਰੀਨ ਜਾ ਰਿਹਾ ਚਲੋ ਮਾਸ਼ਾ ਅੱਲਾ ਜ਼ਬਰਦਸਤ ਉਸਤਾਦ ਜੀ ਥੱਲੇ ਉਹਨਾਂ ਦਾ ਵੀ ਕਰਾਈਏ ਸ਼ੌਕ ਡਾਕਟਰ ਸਾਹਿਬ ਨੇ ਸਾਡੇ ਅਸਲਾਮ ਵਾਲੇਕੁਮ ਸਰ ਕੀ ਹਾਲ ਚਾਲ ਹੈ ਡਾਕਟਰ ਸਾਹਿਬ ਠੀਕ ਠਾਕ ਖਰੀਏ ਅੱਛਾ ਸਰ ਨਾਇਬ ਸਦਰ ਗੁਜਰਾਂਵਾਲਾ ਪਿਜਨ ਐਸੋਸੀਏਸ਼ਨ ਮਾਸ਼ਾ ਅੱਲਾ ਵੈਰੀ ਗੁੱਡ ਕਿੰਨੀ ਦੇਰ ਤੋਂ ਸਰ ਸ਼ੌਕ ਕਰਵਾ ਰਹੇ ਹੋ ਮਾਸ਼ਾ ਅੱਲਾ ਮੈਂ ਗੁਜਰਾਂਵਾਲਾ ਚ ਮੇਰਾ 19-20 ਕੱਪ ਹੈ ਅੱਛਾ ਮਾਸ਼ਾ ਅੱਲਾ ਜ਼ਬਰਦਸਤ ਭਾਈ ਨੋਮੀ ਐਜ਼ ਅਫਾ ਸੀ ਤੁਹਾਡੇ ਕੱਪ 'ਚ ਸ਼ਾਮਿਲ ਇਹ ਵੱਡੇ ਕੱਪ ਦੇ ਵਿੱਚ ਵੀ ਜਿਹੜੇ ਕਾਰ ਵਾਲੇ ਕੱਪ 'ਚ ਪਹਿਲੇ ਨੰਬਰ ਦੇ ਨੇ ਅੱਛਾ ਮਾਸ਼ਾ ਅੱਲਾ ਗੁਜਰਾਂਵਾਲਾ 2018 ਜੇਠ ਕੱਪ ਦੇ ਫਾਈਨਲ ਚੈਂਪੀਅਨ ਨੇ ਮਾਸ਼ਾ ਅੱਲਾ ਉਸ ਤੋਂ ਬਾਅਦ ਸਾਡਾ ਜਿਹੜਾ ਆਲ ਡੈਡੀ ਪੁਰਾਣਾ 19-20 ਕੱਪ ਚੱਲ ਰਿਹਾ ਉਹਦੇ ਵਿੱਚ ਵੀ ਉਹਨਾਂ ਦੀ ਪੋਜੀਸ਼ਨ ਮਾਸ਼ਾ ਅੱਲਾ ਚੌਥੀ ਪੋਜੀਸ਼ਨ ਮਾਸ਼ਾ ਅੱਲਾ ਅੱਛਾ ਸਰ ਤੁਸੀਂ ਤਾਂ ਬਹੁਤ ਅੱਛਾ ਹੋ ਗਿਆ ਤੁਹਾਡੇ ਨਾਲ ਮੁਲਾਕਾਤ ਹੋ ਗਈ ਤੁਸੀਂ ਤਾਂ ਇੰਤਜ਼ਾਮੀਆ ਹੋ ਤੁਸੀਂ ਮਤਲਬ ਮੀਡੀਆ ਦੀ ਵਸਾਦਤ ਨਾਲ ਫੇਸਬੁੱਕ ਦੀ ਸੋਸ਼ਲ ਮੀਡੀਆ ਦੀ ਵਸਾਦਤ ਦੇ ਨਾਲ ਇੱਕ ਔਰਗਨਾਈਜ਼ਰ ਹੋਣ ਦੇ ਨਾਤੇ ਜਿਹੜੇ ਪਲੇਅਰ ਨੇ ਜਾਂ ਛੱਤ ਮਾਲਕਾਨ ਨੇ ਉਹਨਾਂ ਵਾਸਤੇ ਕੋਈ ਮੈਸੇਜ ਦੇਣਾ ਚਾਹੋ ਸ਼ੌਕ ਦੇ ਹਵਾਲੇ ਨਾਲ ਕਿ ਕੀ ਕਰਨਾ ਚਾਹੀਦਾ ਕੀ ਮਤਲਬ ਜਿਹੜੀਆਂ ਤੁਸੀਂ ਕੁਝ ਚੀਜ਼ਾਂ ਦੇਖਦੇ ਹੋ ਕੋਈ ਤੁਹਾਨੂੰ ਨਜ਼ਰ ਆਉਂਦੀ ਪ੍ਰੋਬਲਮਸ ਵਗੈਰਾ ਜਾਂ ਕੋਈ ਐਸੀ ਕੋਈ ਮੈਸੇਜ ਦੇਣਾ ਚਾਹੋ ਐਜ਼ ਏ ਟੂਰਨਾਮੈਂਟ ਔਰਗਨਾਈਜ਼ਰ ਟੂਰਨਾਮੈਂਟ ਔਰਗਨਾਈਜ਼ਰ ਦੇ ਸਿਰਫ ਇਹੀ ਮੈਂ ਸਭ ਤੋਂ ਬਿਹਤਰ ਕਹਾਂਗਾ ਅੱਛੇ ਤਰੀਕੇ ਨਾਲ ਟੂਰਨਾਮੈਂਟ ਫੇਅਰ ਤਰੀਕੇ ਨਾਲ ਕਰਾਓ ਉਹਦੇ ਵਿੱਚ ਜਿਹੜਾ ਨਾ ਬੇਈਮਾਨੀ ਦਾ ਅਨਸਰ ਨਹੀਂ ਹੋਣਾ ਚਾਹੀਦਾ ਬਿਲਕੁਲ ਠੀਕ ਸਮਝਿਆ ਸਾਫ਼ ਸੁਥਰਾ ਔਰ ਅੱਛਾ ਸ਼ੌਕ ਕਰਾਓ ਅਤੇ ਸਾਡੇ 'ਚ ਮੈਂ ਆਪਣਾ ਟੂਰਨਾਮੈਂਟ ਜਿਹੜਾ ਅੱਛਾ ਆ ਰਿਹਾ ਸੀ ਇਸ ਬਦੌਲਤ ਹੀ ਮੈਨੂੰ ਪੂਰੇ ਸ਼ਹਿਰ ਵਾਲਿਆਂ ਨੇ ਕੱਪ ਦਿੱਤਾ ਹੈ ਵੈਰੀ ਗੁੱਡ ਵੱਡਾ ਕੱਪ ਕਾਰ ਵਾਲਾ ਉਹ ਮੈਂ ਬਿਲੋਸ ਹੋ ਕੇ ਕਰਾਇਆ ਜੀ ਮਾਸ਼ਾ ਅੱਲਾ ਮਾਸ਼ਾ ਅੱਲਾ ਕਿਸੇ ਕਿਸਮ ਦੀ ਕੋਈ ਉਹਦੇ 'ਚ ਅਸੀਂ ਲਾਲਚ ਨਹੀਂ ਰੱਖਦੇ ਮਾਸ਼ਾ ਅੱਲਾ ਤਕਰੀਬ ਕਰਵਾਤੀ ਤੁਸੀਂ ਤਕਰੀਬ ਫੰਕਸ਼ਨ ਕਰਵਾ ਦਿੱਤਾ ਮੇਰੀ ਆਦਤ ਕੋਈ ਵੀ ਟੂਰਨਾਮੈਂਟ ਨਾ ਮੈਂ ਉਹਨੂੰ 8-10 ਦਿਨਾਂ ਵਿੱਚ 15 ਦਿਨਾਂ ਦੇ ਵਿੱਚ ਵਿੱਚ ਹੀ ਇਨਾਮਤ ਦੇ ਦਿੰਦਾ ਉਸ ਤੋਂ ਬਾਅਦ ਫੰਕਸ਼ਨ ਕਰਕੇ ਕਲੀਅਰ ਕਰ ਦਈਦਾ ਜ਼ਬਰਦਸਤ ਆਪਣਾ ਉਸਤਾਦ ਆਰਫ ਸਾਹਿਬ ਵਾਸਤੇ ਕੋਈ ਤੁਸੀਂ ਜੁਮਲਾ ਕਹਿਣਾ ਚਾਹੋ ਜੈਸੀ ਮਾਸ਼ਾ ਅੱਲਾ ਨਫੀਸ ਸ਼ਖਸੀਅਤ ਨੇ ਬਹੁਤ ਮਾਸ਼ਾ ਅੱਲਾ ਬਹੁਤ ਅੱਛੇ ਸ਼ੌਕੀਨ ਨੇ ਜੀ ਯਾਨੀ ਬਹੁਤ ਅੱਛੇ ਉਸਤਾਦ ਵੀ ਨੇ ਅਤੇ ਉਸ ਤੋਂ ਬਾਅਦ ਅੱਛੇ ਸ਼ੌਕੀਨ ਨੇ ਕੋਈ ਸ਼ੱਕ ਨਹੀਂ ਬਿਲਕੁਲ ਇਹਨਾਂ ਨੇ ਸ਼ੌਕ ਕਰਨ ਦਾ ਤਰੀਕਾ ਅੰਦਾਜ਼ ਮੈਨੂੰ ਬਹੁਤ ਪਸੰਦ ਹੈ ਬਿਲਕੁਲ ਕਿਉਂਕਿ ਕਬੂਤਰਾਂ ਨਾਲ ਪਿਆਰ ਨਹੀਂ ਕਰਦੇ ਕਬੂਤਰਾਂ ਦੇ ਲੋਹੇ ਲਾ ਕੇ ਰੱਖ ਛੱਡਦੇ ਨੇ ਅੱਛਾ ਜੀ ਹਾਂ ਤੇ ਫਿਰ ਕਬੂਤਰ ਬਣ ਵੀ ਲੋਹੇ ਜਾਂਦਾ ਲੇਕਿਨ ਮੈਂ ਤਾਂ ਜਿਹੜੀ ਚੀਜ਼ ਮਹਿਸੂਸ ਕੀਤੀ ਕਿ ਬੜੇ ਸਬਰ ਵਾਲੇ ਬੜੇ ਠੰਡੇ ਖਿਲਾੜੀ ਨੇ ਨਹੀਂ ਹੈ ਸੁਲਝੇ ਹੋਏ ਨੇ ਕੋਈ ਸ਼ੱਕ ਨਹੀਂ ਅਸੀਂ ਠੰਡੇ ਆ ਲੇਕਿਨ ਉਡਾਨ 'ਚ ਬੜੇ ਜ਼ਾਲਮ ਨੇ ਅੱਛਾ ਜੀ ਹਾਂ ਬੜੀ ਗੱਲ ਔਰ ਮੈਂ ਸਮਝਦਾ ਕਿ ਇੱਕ ਗੱਲ ਹੋਰ ਮੈਂ ਮਤਲਬ ਇੱਕ ਚੀਜ਼ ਨੋਟ ਕੀਤੀ ਕਿ ਸਰ ਜਿਸ ਵਕਤ ਬੰਦਾ ਮਹੱਲੇ ਲੈਵਲ ਤੇ ਖੇਡ ਰਿਹਾ ਹੋਵੇ ਨਾ ਉਹਦਾ ਸੈਂਸ ਆਫ ਲੈਵਲ ਹੋਰ ਹੁੰਦਾ ਲੇਕਿਨ ਜਿਸ ਵਕਤ 5-10 ਹਜ਼ਾਰ ਬੰਦੇ ਦੇ ਗਰਾਊਂਡ ਦੇ ਵਿੱਚ ਤਾਲੀਆਂ 'ਚ ਹਜੂਮ 'ਚ ਜਾ ਕੇ ਬੰਦਾ ਖੇਡਦਾ ਉਹਨੂੰ ਸਮਝ ਨਹੀਂ ਆਉਂਦੀ ਬਾਲ ਆਣ ਕਿੱਧਰੋਂ ਡਿਆ ਤੇ ਮੈਂ ਇਹਨੂੰ ਕਰਨਾ ਕੀ ਹੈ ਲੇਕਿਨ ਇੰਨੇ ਪ੍ਰੈਸ਼ਰ ਦੇ ਵਿੱਚ ਵੀ ਇੰਨੇ ਮਤਲਬ ਚੈਂਪੀਅਨ ਖਿਲਾੜੀਆਂ ਦੇ ਵਿੱਚ ਆ ਕੇ ਮਤਲਬ ਮੈਂ ਦੇਖੀ ਉਹ ਜੇ ਛੱਤ ਤੋਂ ਚੈਂਪੀਅਨ ਹੋਏ ਨੇ ਨਹੀਂ ਨਹੀਂ ਮੈਂ ਤੁਹਾਨੂੰ ਅਰਜ਼ ਕਰਨ ਲੱਗਾ ਕਿ ਇਹ ਜਿਸ ਦਿਨ ਫਾਈਨਲ ਆਇਆ ਨਾ ਫਾਈਨਲ ਵਾਲੇ ਦਿਨ ਇਹਨਾਂ ਕੋਲ ਮੁਨਸਿਬ ਤੇ ਜ਼ਾਹਰੀ 1-2 ਤੇ ਜਿਹੜੇ ਆਲਰੇਡੀ ਆਉਣੇ ਹੀ ਆਉਣੇ ਨੇ ਫਿਰ ਹੋਰ ਵੀ ਮਜ਼ੀਦ ਅਸੀਂ ਤਾਂ ਕਹੀਦਾ ਕਿ ਜਿੱਦਾਂ ਦਿਲ ਕਰਦੇ ਹਾਂ ਨਾ ਸ਼ਰੀ ਵੀ ਛੱਤ ਚੈਂਪੀਅਨ ਹੋ ਰਹੀ ਇਕੱਲੀ ਇਹ ਹੀ ਨਹੀਂ ਹਾਂਜੀ ਅੱਗੇ ਵੀ ਜਿਹੜੀਆਂ ਛੱਤਾਂ ਚੈਂਪੀਅਨ ਹੁੰਦੀਆਂ ਨੇ ਅਸੀਂ ਕਹਿੰਦੇ ਹਾਂ ਜਿੱਥੇ ਜਿਹਦਾ ਦਿਲ ਕਰਦਾ ਮੁਨਸਿਬ ਘੱਲ ਸਕਦਾ ਬੜੀ ਗੱਲ ਮਾਸ਼ਾ ਅੱਲਾ ਇਹਨਾਂ ਕੋਲ 5-6 ਮੁਨਸਿਬ ਆ ਗਏ ਉਰੇ ਇੱਕ ਦਫਾ ਤੇ ਕਹਿੰਦੇ ਕੀ ਗੱਲ ਹੈ ਯਾਰ ਅਸੀਂ ਕੋਈ 10 ਬੰਦੇ ਦੂਸਰੇ ਵੀ ਇੱਕ ਵਾਰੀ ਪਰੇਸ਼ਾਨ ਹੋ ਗਏ ਇਹ ਵੀ ਪਰੇਸ਼ਾਨ ਹੋ ਗਏ ਨੇ ਹਾਂਜੀ ਇਹ ਵੀ ਪਰੇਸ਼ਾਨ ਹੋ ਗਏ ਨੇ ਤੇ ਮੈਂ ਕਿਹਾ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਕੋਈ ਐਸੀ ਗੱਲ ਨਹੀਂ ਜੀ ਇਹਨਾਂ ਨੂੰ ਸ਼ੌਕ ਕਰਨ ਦਿਓ ਵੇਖਣ ਦਿਓ ਕੋਈ ਐਸੀ ਗੱਲ ਨਹੀਂ ਇਹ ਮਾਇਆ ਨੇ ਤੁਹਾਡੇ ਕੋਲ ਇਹਨਾਂ ਦੀ ਖਿਦਮਤ ਕਰੋ ਬੜੀ ਕਹਿੰਦੇ ਉਹ ਨਹੀਂ ਕੋਈ ਗੱਲ ਲੇਕਿਨ ਅਸੀਂ ਕੋਈ ਸ਼ੌਕ ਦੇਣ ਮੈਂ ਕਿਹਾ ਨਹੀਂ ਨਹੀਂ ਉਹਨਾਂ ਦਾ ਤਸੱਲੀ ਹੋਣੀ ਚਾਹੀਦੀ ਹੈ ਉਹਨਾਂ ਦਾ ਰਾਈਟ ਹੈ ਰਾਈਟ ਹੈ ਉਹ ਇਹ ਨਾ ਕਹਿਣ ਕਿ ਲਓ ਜੀ ਲੇਕਿਨ ਅਗਲੇ ਹੁਣ ਖੁਸ਼ ਹੋਏ ਨੇ ਪੂਰਾ ਸ਼ਹਿਰ ਖੁਸ਼ ਹੈ
بہت اچھے دیکھو جی سچی پرفارمنس دیتی انہوں نے اور کبوتر اڑا کے دکھائے انہوں نے کمپٹیشن کر کے دکھائے انہوں نے کمپٹیشن کر کے دکھایا تو سارا شہر ماشاءاللہ دیکھو جی اگلے تھلے بیٹھے نے حریف بھی دوسرے سارے جڑے کپ والے اگے ویکھ رہے نے جی تے انہوں نے واسطے اچھا شوق ہوئے تے انہوں نے تائید ہی کر رہے ہیں تے بہت زبردست بالکل انہوں نے تے نہیں کہنا انہوں نے حوصلہ افزائی انہاں دی پھر کیتی ہے کہ ماشاءاللہ جی بڑا اچھا شوق کر رہے ہیں بہت اچھا شوق کیتا ہے انہوں نے جی اور چیمپئن دے حقدار نے ماشاءاللہ ویل ڈن سر ویل ڈن بہت شکریہ سر تھینک یو سے اعلی نے سر ٹیلی فون کر لیں میرے خیال کر لیں لوگ السلام علیکم سر کی حال چال ہے ٹھیک ٹھاک خیریت ہے سر اچھا سر کتنی دیر تو تسی مطلب شوق کروا رہے ہو گجرالے دے وچ ساڈا خاندانی شوق ہے تے ساری زندگی تو بچپن تو اچھا جی ماشاءاللہ تے سر کوئی بریڈ بھی اپنی کو بنائی ہے کوئی اپنے شوق والے کوئی بالکل ساڈی پرانی بریڈاں ساریاں ہیں ساڈے کول اچھا جی جنی اچھی ہیں بریڈاں اچھا جی ماشاءاللہ اور ٹورنامنٹ دے ارگنائزیشن دے حوالے دے نال بھائی نومی دے استاد عارف صاحب دے حوالے نال کچھ کہنا چاہو تسی یار صاحب بہت اچھے شوقین نے ماشاءاللہ جی بہترین شوقین پرانے شوقین جی اچھے کبوتر اڑاندے نے جی امید ہے انشاءاللہ آنے والے وقت وچ بھی اچھے ہی کبوتر اڑاندے رہیں گے اچھا رہیں گے سر مطلب ایج دے جس حصے دے وچ ہو ماشاءاللہ سینئر بندے ہو تسی تے میڈیا دی وسادت نا لائیو ساری دنیا تانوں دیکھ رہی ہے تے کوئی جڑے ینگسٹرز نے انہاں دے واسطے کوئی شوق دی بہتری دی کوئی پیغام دینا چاہو تسی اچھے کبوتر رکھن تھوڑے رکھن جی کامیابی بس بالکل ٹھیک بہت شکریہ سر اور استاد جی کدھر نے اپنا ندیم صاحب استاد ہونی کہندے نے ذرا انہاں دا انٹرویو تھوڑا جا لینا ہے تے پہلے مینوں یہ دسو کہ استاد ہونا دے نال کتنی دیر دی رفاقت ہے تہاڈی 10-12 سال تو شاگرد ہو تسی جی جی ٹھیک ہو گیا تے او استاد ہونا دے دانا پانی دے حوالے نہ سام دے حوالے نہ کوئی ایسی چیز جڑی تانوں سب تو زیادہ فیورٹ لگدی او کی ہے ویکھو جی استاد ہونا دا معاملہ ہے ویکھے انہاں دا جڑا کھیل پانی ہے جی کبوتر نو بنانا اونوں سنبھالنا بہت ودیا ٹھیک دوسرے استاد تھوڑا جہا مختلف ہے ایسا مطلب کہ استاد معاملہ ہے کہ جڑے دوسرے لوگ نے نا جی زیادہ پیسے خرچ کے یا زیادہ اچھے کبوتر گھومتے ہیں کھلاڑی بالکل صحیح استاد کول جڑے لوکل کبوتر نے نا استاد انہوں نے کبوتر بازی کی وہ شہر منوایا واہ واہ حالانکہ سارے کول گھر دیا ایڈیاں بریڈاں نہیں ہے گیا جی لیکن سال ہا سال تو اپنے علاقے کے استاد چیمپئن نے ویری نائس تین تین سال لگاتار بھی اپنے علاقے کے چیمپئن رہے ہیں پچھلے سال بھی چیمپئن پچھلے سال مطلب تقریباً استادران دی بدولت ہی کوئی سمجھ کوئی 8-9 موٹر سائیکل ویری گڈ یار اللہ پاک نے دتیاں ماشاءاللہ تے جو کچھ بھی ہیں استادران دی وجہ تو ہیں ویل ڈن یار بہت شکریہ بڑی مہربانی جی سنی بھائی تسی اخیر تے کی کہنا چاہو گے دوستاں نو اپنی چھت دے والے نا نویں چھت دا ایکسپیرینس کیسا رہا تہاڈا اور پرانی چھت دا تے نویں چھت دا جتھے تسی چیمپئن ہوئے ہو اتھے مطلب میں دیکھا اتھے تے کبوتر اتو آ بھی جائے تو کبوتر بٹھانا بہت مشکل بٹھانا بڑا مشکل کہ مطلب ایک سنگل سٹوری ہے ایک اور اتھے کبوتر اتو آ کے ویسے 10-15 منٹ تو ویسے مطلب لینڈنگ دوران ہی بڑا اپسیٹ رہندا ہے تے کیسے رہے تہاڈا ایکسپیرینس تہاڈا شوق دے حوالے نال ماشاءاللہ اتھے بہت اچھے کبوتر اڑاندے رہے ہیں ایتھے بھی ماشاءاللہ واہ واہ کپڑا کے بچے گجالے نے اچھا جی اڑانے پیا رات نوں وی باہر کڈے کڈے ہوندے نے اچھا پیار کرے ہوندے سال نوں اچھا شوق ہوئے گا بالکل ٹھیک ہو تے استاد ہونا دے واسطے کوئی خوبصورت جملہ تہاڈے دل دے استاد نے ماشاءاللہ ہوندی ہے اپنے نال جی یعنی استاد نے ساڈے ماشاءاللہ بہت شہزادے بندے نے ماشاءاللہ ہاں جی دن پر رات اتنے ساڈے کول ہی ہوندے نے ساڈے نال بہت تعاون کردے نے اور مخلص بندے نے گل تے سب تو وڈی ہے چلو بہت شکریہ سر سنی بھائی دکھا دیا جی سر دکھا دے
ہلو دکھا دو پٹھا کیا. ہاں جی ہاں جی جی ندیم بھائی شکر اللہ دا اے ون زبردست. وہ میں لائیو نہیں دس سکتا, وہ میں ان شاء اللہ تمہیں وہ جڑی بھی کوئی چیز ہوئی وہ میں دساگا, میں نظر مار لی ہے, میں وہ لائیو تو نہیں کمنٹ دے سکتا جڑی کوئی چیز ہے میں ان شاء اللہ. جی سنی بھائی کی کہہ رہے ہو اس پٹھے بارے؟ میں کہ ماشاء اللہ بہت زیادہ پٹھا ہے, یہ سمجھ لو کہ تے جڑے کلے جی انہیں جو میرا فیوریٹ جی. اچھا جی انہیں جدو بھی چھڈیا انہیں پرا دے اٹھ پردہ ہو گیا جی, جی یہ بیٹھتا ہی نہیں ہے, جدو بھی انہوں چھڈ دو انہیں کوئی چھ سات گھنٹے ان جی پھر کے ہی بہنا. ہاں جی ہاں جی بالکل بالکل بالکل. یعنی کہ تھوڑا نمبر کڑی کنی پی ہے پیر چ؟ پیر دے وچ کڑی جی تین نمبر. تین نمبر سمجھ گئے بالکل ٹھیک. اے پڑھو ذرا تسی میں بھی دکھاؤ. اے سمجھ لو کہ جڑے ببر شیر ہوندے جی انہاں چ ہو جے. میں سمجھ گیا. ان شاء اللہ کچھ کبوتر ایسے نے جڑے سٹارٹ دے وچ زور لانا شروع کر دیندے نے, ٹھیک ہے نا. کچھ کبوتر نے وہ دس پر صاف ہو کے اڑنا شروع. پٹھا ہے بھی بہت اچھا پھرتا ہے. اچھا کالا جیڑا ہے جی ماشاء اللہ سارے ان شاء اللہ اچھے اڑن گے. کچھ پراں چ اڑن رہن گے کچھ سات نونو پر دی ہو گئے نے وہ کچھ تا کر کے اندر پے پے دا قابل لیاس کرنا پھر نہیں ٹھیک ہے. انہاں نوں جدوں تسی ہن جو انہاں نال شروع کیتی ہے مطلب انہوں نے تیاری دینی ہے انہوں نے ڈنڈا پھرنا شروع ہویا ہوں صحیح ہو جانگی. لو جی دوستو ان شاء اللہ تعالیٰ ہلے وہ ٹرافی نہیں بنا لی سی؟ نہیں چلو ٹرافی نہ بنا لیں. آ جاؤ سارا بھائی نومی نے اپنی کبوتر خانہ بنایا ماشاء اللہ ڈیرا بنایا اور بڑی زبردست ٹیکنیک نہ بنایا. دیوار نہ دیکھو نا جتنے بیٹھے دیوار کنیاں اچھی مطلب چھان مدے نظر رکھتے ہوئے ہیں اور چھت نو بھی بڑی اچھی ڈائریکشن نال انہوں نے سیٹ کیتا. جی ذرا دوستاں نو ٹرافیاں دکھائیے چیمپئن شپ دیا. اور جی ماشاء اللہ دسواں استاد حافظ نئی بھٹی میموریل پیجن فلائنگ ٹورنامنٹ گجرانوالہ پہلا انعام ماشاء اللہ. شاہین گروپ پیجن فلائنگ پہلا استاد صدیق اینڈ جوید قمر بٹ میموریل پیجن فلائنگ ٹورنامنٹ گجرانوالہ دوسرا انعام. انیواں آل گرجا دلے پہلا استاد صدیق اینڈ جاوید قمر بٹ میموری پیجن ٹورنامنٹ چوتھا انعام. انیواں آل گرجا خودلے پہلا استاد صدیق اینڈ جاوید قمر بٹ بیسٹ ایوریج دا انعام ماشاء اللہ. اور وہ پیچھے بھی میرا تو پہلے انعام دہی پیا کسی کام تھا ماشاء اللہ. یہ لے کمرہ انڈر کنسٹرکشن ہے ان شاء اللہ سیٹ کریں گے اتنے سیلنگ شیلنگ لا کے اے سی شیسی لاواں گے پھر اتنے پوریاں جڑے پروازی کبوتر نے ہر سال دے انہاں دے چیمپئن کبوتر کی تصویر بھی لایا کریں گے انشاءاللہ. اور وعلیکم السلام ذکریہ مجاہد بھائی اور آصف حلوی صاحب اور شانی بھائی نوید گجر صاحب حاجی محمد زمان جی راجہ شہزاد رانا ارشد علیان فاروق چھت نومی گجر وقاص اسلم اور چودھری بلال صاحب جناب سلیم عبداللہ صاحب جواد احمد صاحب کامران گوشی صاحب زاہد میاں صاحب
بہت سارے دوست 50 کے قریب 46 کے قریب میرے نال لائیو نے، باقی جڑے کوئی دوست دیکھن گے وہ مطلب ریکارڈڈ پروگرام نو بھی دیکھ لیں گے. ان شاء اللہ تعالیٰ دوبارہ ملاقات کرتے ہیں تھوڑے نال. اجازت دیو، اللہ حافظ.